अजी तुहानू एक शेर ना सुना है, सुना दें चाचू जी तुहानू समझ ही नहीं आई तो फिर। अच्छा चलो फिर सुनो। आंदा है कि जे होवन यार नसली ते कंड नहीं लगती, ते जे पाया हुए लंडा असली ते ठंड नहीं लगती। एदा की मतलब है चाचू? है अस्सलाम वालेकुम रहमतुल्लाह, की हाल चाल है? उम्मीद करना सब ठीक हो बंदे। अल्लाह के फजल करम नाल अज दा व्लॉग करने शुरू। खास वीडियो ना लोगों वास्ते जेड़े घर वेले रहिंदे ने, असीं भी वेले हां घर, असीं किहड़ा काम लगे हां, साडा भी पेट जिहड़ा बाहर आ गया वेलिया रह रह के। इस वास्ते असी सोचा कि अज असी वर्जिश करनी है चंगी। हुण इंशाल्लाह चले हैं असी वर्जिश करन नाल भाई समान ने, समान भाई ने नाल, ते असी हुण वर्जिश करन जा रहे हैं, लेकिन ठंड भी बड़ी है। चलो जी चलने हैं फिर। समान भाई तुहानू मैं एक सुना ना शायरी, अज सुनो जी पोइट्री सुना। आए हाय क्या बात, वैसे मैं ठंड भी बड़ी लगती लगती उधर की पोइट्री है, लेकिन तुहानू दूसरी सुनाना पर आंदा है पिंड विच पेंडू ते शहर विच शहरी, शरीकां दा यार। ओ सॉरी सर गल तो पिंड विच पेंडू ते शहर विच शहरी, वाह जी वाह, यारां दा यार ते शरीकां दा वैरी। सस्ते एक्टर जियो आना। ओ सॉरी सॉरी जी जी जी, जा यार तो आज तो बाद मैं ना रहा ना बात, मैं अगे भी आए ता ये थानू यार मैं अपनी इन्ने कीमती अल्फाज नहीं सुनांदा है। चलो हुन चली दौड़न, चलो ठंड लग रही मैनू काफी, आन गया ठंड ते भी तैनू एक सुनांगा। अस्सुबहु बदामिन त्वालाती وَاللَّيْلُ تَجَامِعُ وَافِرَتِهِ هَنُورِ سَحَرْ چَهْرِ ویسے جنہ اگر میں آج دوڑ لیا نا مہینہ پورا منو ضرورت نہیں ہے ویسے ہن دوڑن دی महीने पूरे वास्ते अज ही मैं दौड़ लिया। तो समान भाई इन तो जरूरत ही नहीं ना, माशाल्लाह है ही पतले ने, तो मनु ज़्यादा जरूरत है वैसे समान नो की ख्याल है। तो ठंड भी अच काफ़ी ज़्यादा है, मनु भी काफ़ी ज़्यादा, सर्दी तू एक शेर हो गया याद आ गया समान भाई। जी जी सुना जी जी सुना, वेख लियो नहीं कीमती अल्फाज ने जाया ना कर दी। अच्छा अच्छा हाँ नहीं नहीं जाया नहीं, चलो सुनो फिर। ਮੈਂ ਜੇ ਯਾਰ ਹੋਵਣ ਜਿਗਰੀ ਤੇ ਕੰਡ ਨਹੀਂ ਲੱਗਦੀ ਜੀ ਜੀ, ਤੇ ਜੇ ਹੋਵੇ ਪਾਇਆ ਲੰਡਾ ਅਸਲੀ ਤੇ ਠੰਡ ਨਹੀਂ ਲੱਗਦੀ। ਇਹ ਤੋਂ ਕੀ ਸਬਕ ਮਿਲਦਾ? ਕਿ ਲੰਡਾ ਪਾਉਣਾ ਚਾਹੀਦਾ। ਤੈਨੂੰ ਇਹ ਵੀ ਨਹੀਂ ਸਮਝ ਆਈ ਹਜੇ ਤੱਕ, ਇਹਦਾ ਮਤਲਬ ਹੈ ਕਿ ਜਿਹੜਾ ਮੇਰੇ ਕੋਲ ਲੰਡਾ ਹੈ ਉਹ ਮੈਨੂੰ ਦਾ ਲੱਗ ਗਿਆ, ਜਿਹਨੇ ਮੈਨੂੰ ਲੰਡਾ ਦਿੱਤਾ ਉਹਨੂੰ ਮੈਨੂੰ ਦਾ ਲੱਗ ਗਿਆ, ਮੈਨੂੰ ਠੰਡ ਕਿਉਂ ਲੱਗ ਰਹੀ? ਤੈਨੂੰ ਲੱਗਦੀ ਨਹੀਂ ਰਹਿ ਤੇ ਤੂੰ ਕੀ ਮੁਰਾਦ ਹੋਇਆ ਕਿ ਤੇਰਾ ਲੰਡਾ ਅਸਲੀ ਤੇ ਮੇਰਾ? ਅੱਛਾ ਅੱਛਾ ਤਾਂ ਵਾਤੇ ਮੈਨੂੰ ਠੰਡ ਜ਼ਿਆਦਾ ਲੱਗ ਰਹੀ ਹੈ, ਇਹਦੇ ਤੂੰ ਕੀ ਹੁਣ ਕੀ ਸਾਬਤ ਹੋਇਆ? ਸਮਝ ਹੀ ਨਹੀਂ ਆਈ ਹੈ ਤੁਹਾਡੀ, ਹੁਣ ਪਤਾ ਨਹੀਂ ਕਿੱਥੇ ਕਿੱਥੇ ਗੱਡੀ ਜਾ ਠੋਕੀ ਜੇ। ਚੱਲ ਚੱਲ ਹਾਂ ਜੀ ਉੱਠ ਕੇ ਬੱਤੇ, ਜਿਹੜੀ ਸਾਈਡ 'ਤੇ ਅਸੀਂ ਦੌੜਨ ਗਏ ਸੀ ਉਸ ਸਾਈਡ 'ਤੇ ਸਾਨੂੰ ਮਸਵਾਕ ਨਹੀਂ ਮਿਲੀ, ਇਸ ਵਾਸਤੇ ਅਸੀਂ ਦੂਸਰੀ ਸਾਈਡ 'ਤੇ ਆਏ ਹਾਂ, ਅਤੇ ਆਪਣੇ ਜ਼ਮੀਨ ਨਾਲ ਉੱਧਰ ਕੀਕਰ ਲੱਗੇ ਨੇ ਅਤੇ ਉਹਦੀ ਮਸਵਾਕ ਅਸੀਂ ਉਤਾਰਾਂਗੇ, ਲੇਕਿਨ ਉਹਦੇ ਤੋਂ ਪਹਿਲਾਂ ਅਸੀਂ ਚਾਚੂ ਕੋਲ ਦਾਤਰੀ ਲੈਣ ਆਏ ਹਾਂ। ਚਾਚੂ ਜੀ ਸੁਣਾਓ ਠੀਕ ਠਾਕ ਹੋ? ਅਤੇ ਹੁਣ ਡੰਗਰ ਬਾਹਰ ਬੰਨੇ ਜੀ ਹਾਂ, ਕਿਆ ਬਾਤ ਹੈ, ਠੰਡ ਵਾਹ ਹੋਈ ਹੈ ਚਾਚੂ, ठंड वाह भाई है। अच्छा कौन है लगता है फिर थोड़ा भी लंडा असली है, मनु ही दाल लगे है। अच्छा तुहानू एक शेर ना सुना
हैं सुना दें चाचू जी तुम समझ ही नहीं आई तो फिर अच्छा चलो फिर सुनो होंदा कि जे होवन यार नस्ली तो कंड नहीं लगती तो जे पाया हुए लंडा असली तो ठंड नहीं लगती ऐसा की मतलब है चाचू है लंडा असली नहीं लगा है सस्ते एक्टर चाचू एन मिठाए है के सर ठंड बड़ी जी सही गल है मेरे हाथ भी काफी ज्यादा ठा रहे ने अच्छा थानू नहीं लग रही मनु काफी ज्यादा लग रही लगता है मैं वाहवा दिना बाद उठा तह वास्ते तो फिर अज मनु लग रही है ना काफी चली गया फिर चाचू मैं सुहाग करनी जी हाँ जी हूं नहीं तो टाइम है चाचू के दिहाड़ी 12 बजे ब्रश करने ना चंगे ना इस टाइम सुहाग कर लिए वो किकर लगे है ना उत्थे जिम च तो सही नहीं है ओदी कर लेने हैं फिर किकर कर लेने हैं के चलो आए जे फिर असि रोटी तो नहीं नहीं वो नहीं है वो रे काफ़ी ज़्यादा ठंड लग रही मनु ते सर्दी भी काफ़ी ज़्यादा वैसे चाचू री पैंगी रहिंदे सी कोनी भी लगदी जी ओ लगदा रोज़ उठते ने तां वास्ते मैं जरा कदे कदे अज उठ खलोता तां मनु ज़्यादा लग रही मेरे ते हाथ जेड़े ने ओह ठंडे हो गए ने वाहवा सारे हुण असीं आए अपनी जमीन नाल उत्थों मसवाक लाने ते फिर घर जाऊंगी मैं ब्रश रोज़ करीदा अज मसवाक की जाए सुबह उठन का कोई तो फायदा हो ना जी कनक सी बीजी सी ए गंदम वो भी निकल रही है थोड़ी थोड़ी देखो सामने नज़र आ रही है भी निकल रही है भी जमीन ऐसे भी निकल रही है उस भी कुछ असी अज बीजनी है जे वो भी रही है बीजने वाली भी क्योंकि वह बारिश होने की वजह तो बारिश होने की वजह तू जरा लेट हो गई वो जमीन काफ़ी गिली सी तो उन्होंने सुखाना सी उदे तो बाद सी उदे च गंदम बीजनी सी उस वजह तू वो लेट हो गई पीछे सूरज भी निकल रहा तो ठंड भी मनु ज़्यादा लग रही है सुहाग साड़ी लभ गई सानू हूँ असं जा रहे हैं वापस घर क्योंकि भुख लगी मनु बड़ी ज़्यादा इस टाइम जिस टाइम मैं उठ जाना ना अक्सर जिस टाइम उठना तो मनु काफ़ी ज़्यादा भुख लग जाती नाश्ता जड़ा ना वो फिर ऐसे टाइम ही होंगे जे ना उठा तो फिर नहीं लगती जे उठ खिलावा फिर करनी पैंती समान भाई ने तो लोड़ ही नहीं है नाश्ते की जिन्ना कर खाँदा ना मेरे 3 दिन का बंद है ओके की करना समान मैं चाचू ना बॉडी देखो ना ता इन चाचू तो ठंड नहीं ना भी लगती सान तो लगती है सही है चाचू जी बड़ी मेहरबानी चलिए चाचू हूँ ठंड भी लगती काफी ज्यादा बिस्तरे जी जाग धुप्पे बहने झट चलने जी घर न जा के जरा धुप्पे बहने क्योंकि हाथ जो काफी ज्यादा ठंडे हो गए ने मैं देखिया चलो छत चल के बहने जरा धुप्पे तो जे तक सूरज भी नहीं निकल रहा उस साइड तो बारिश बनी वो वजह तो साड़ा मैच ग्राउंड है जिसे असं बैडमिंटन खेलना करना लेकिन यह जी साइड साफ है यह असं अज महीना हो डेली साफ करने डेली कोई ना कोई काम पै जाता तो साड़ी है उत्थे दी उत्थे रह जाती
ਅੱਜ ਇਨਸ਼ਾਅੱਲਾ ਕੋਸ਼ਿਸ਼ ਕਰਾਂਗੇ ਕਿ ਅੱਜ ਹੋ ਹੀ ਜਾਏ, ਕਿਉਂਕਿ ਅਸੀਂ ਬੈਡਮਿੰਟਨ ਸ਼ੁਰੂ ਕਰਨਾ ਹੈ ਇੱਥੇ, ਅਤੇ ਉਹ ਖੇਡ ਸਵਾਗ ਲਿਆਉਣੇ ਅਤੇ ਕੁਝ ਫਾਇਦੇ ਨੇ ਅਤੇ ਕੁਝ ਨੁਕਸਾਨ ਵੀ ਨੇ। ਦੇਖੋ ਨਾ ਨਾਲ ਲਤਕੀ ਹੋ ਗਈ ਸ਼ੂਜ਼ਾਂ ਦੀ, ਸਾਰੀ ਖਰਾਬ ਹੋ ਗਏ। ਨਾਸ਼ਤਾ ਕਰਕੇ ਚੱਲਦੇ ਹਾਂ ਚਾਚੂ ਹੋਰਾਂ ਕੋਲ, ਉਹਨਾਂ ਨੂੰ ਬੁਲਾਇਆ ਕਿਉਂਕਿ ਉੱਥੇ ਵੀ ਥੋੜ੍ਹਾ ਜਿਹਾ ਕੰਮ ਹੈ, ਅਤੇ ਉਹਦੇ ਤੋਂ ਬਾਅਦ ਇਹ ਹੈ ਆਪਣਾ ਗਰਾਊਂਡ ਅਸੀਂ ਸਾਫ਼ ਕਰਨਾ ਸਾਰਾ, ਮੈਂ ਵੀ ਸਾਫ਼ ਕਰਨਾ ਅੱਜ ਇਨਸ਼ਾਅੱਲਾ ਸਾਰੇ ਦਿਨ 'ਚ ਨੂੰ। ਅਤੇ ਉਸਤਾਦ ਸ਼੍ਰੀ ਦਮਸ ਅਲੀ ਦੇ ਹੱਥੀਏ, ਅਤੇ ਜਿਹੜਾ ਚਾਚਾ ਸੁੰਡੀਏ ਉਹ ਅੱਜ ਛੁੱਟੀ ਦੇ ਵੇ, ਉਹਨੂੰ ਵੀ ਬੁਲਾ ਲੈਂਦੇ ਹਾਂ, ਉਹ ਵੀ ਆ ਜਾਏਗਾ ਕਿਉਂਕਿ ਅੱਜ ਸੁਬਹਾ ਸੁਬਹਾ ਉਠਾਇਆ ਹੈ ਲੇਕਿਨ ਉੱਠਿਆ ਨਹੀਂ ਹੈ। ਚਲੋ ਉਹਨੇ ਉਠਾ ਲੈਂਦੇ ਹਾਂ, ਸੋਚੋ ਨੀਂਦਰ ਕਰ ਲਏ ਪੂਰੀ, ਅਤੇ ਹੁਣ ਧੁੱਪ ਵੀ ਥੋੜ੍ਹੀ ਥੋੜ੍ਹੀ ਨਿਕਲ ਰਹੀ ਹੈ, ਅਤੇ ਇਹ ਮਜ਼ੇ ਦੇ ਨਾਲ ਬਹਿ ਕੇ ਚਾਹ ਦੀਆਂ ਚੁਸਕੀਆਂ ਲੈਣੀਆਂ ਨੇ, ਨਾਲ ਧੁੱਪ ਸੇਕਣੀ, ਸਵਾਦ ਆ ਜਾਣਾ, ਜ਼ਿੰਦਗੀ ਦੇ ਨਜ਼ਾਰੇ ਆ ਜਾਣੇ, ਮਜ਼ੇ ਆ ਜਾਣੇ। ਓਏ ਹੋਏ ਕੀ ਨਜ਼ਾਰਾ ਜੀ, ਕੀ ਬਾਤ ਹੈ, ਸੁਭਾਨ ਅੱਲਾ ਕੀ ਬਾਤ, ਇਹ ਜਿਹੜਾ ਨਜ਼ਾਰਾ ਨਾ ਐਂਡ ਐਂਡ, ਇਹ ਮੈਨੂੰ ਬੜਾ ਹੀ ਪਿਆਰਾ ਲੱਗਦਾ, ਸੋਹਣਾ ਲੱਗਦਾ, ਇੰਝ ਨਾ ਮੇਰਾ ਦਿਲ ਕਰਦਾ ਕਿ ਇਹ ਹੀ ਨਜ਼ਾਰਾ ਦੇਖਦਾ ਰਹਾਂ। ਨਾਸ਼ਤਾ ਹੋ ਗਿਆ ਰੈਡੀ, ਹੁਣ ਨਾਸ਼ਤਾ ਕਰਦੇ ਹਾਂ, ਚੱਲ ਕਿਤੇ ਫਿਰ ਚੱਲਾਂਗੇ ਚਾਚੂ ਵੱਲ, ਕਿਉਂਕਿ ਅੱਜ ਥੋੜ੍ਹਾ ਜਿਹਾ ਜ਼ਮੀਨ ਦਾ ਥੋੜ੍ਹਾ ਜਿਹਾ ਕੰਮ ਹੈ, ਉਹ ਕਰਾਂਗੇ ਤਾਂ ਫਿਰ ਇਨਸ਼ਾਅੱਲਾ ਕੋਈ ਹੋਰ ਕੰਮ। ਕੱਲ੍ਹ ਇਹਨੂੰ ਅਸੀਂ ਵਹਾਇਆ ਨਾ ਤਾਂ ਕਿ ਜਿਹੜੀ ਹੈ ਇਹਦਾ ਜ਼ਮੀਨ ਜਿਹੜੀ ਵੱਤਰ ਆਈ ਹੁੰਦੀ ਹੈ ਨਾ, ਉਹਨੂੰ ਪਹਿਲਾਂ ਵਹਾਈਦਾ ਟਰੈਕਟਰ, ਕੱਲ੍ਹ ਵਾਹ ਕੇ ਗਿਆ, ਅੱਜ ਉੱਤੇ ਆ ਜਿਹੜੀ ਪੱਟ ਪੇ ਮਾਰਤਾ, ਪੱਟ ਮਾਰਨ ਤੋਂ ਬਾਅਦ ਜਿਹੜਾ ਫਿਰ ਅਸੀਂ ਇਹਦੇ 'ਚ ਬੀਜ ਸੱਟਾਂਗੇ ਅਤੇ ਫਿਰ ਇਹਨੂੰ ਬੀਜਾਂਗੇ। ਕੱਲ੍ਹ ਵੈਸੇ ਛੱਠੜੀ ਤਾਂ ਕਿ ਥੋੜ੍ਹੀ ਜਿਹੀ ਖੁਸ਼ਕ ਹੋਵੇ, ਜ਼ਿਆਦਾ ਗਿੱਲੀ ਸੀ, ਜ਼ਿਆਦਾ ਗਿੱਲੀ 'ਚ ਫਿਰ ਚਾਚੇ ਜੀ ਕਹਿ ਰਹੇ ਸੀ ਕੋਈ ਨਹੀਂ ਹੈ ਜੰਮਦੀ, ਉਸ ਵਜ੍ਹਾ ਤੋਂ ਫਿਰ ਇਹਨੂੰ ਕੱਲ੍ਹ ਵਹਾਇਆ ਤਾਂ ਕਿ ਇਹਦਾ ਥੋੜ੍ਹੀ ਜਿਹੀ ਖੁਸ਼ਕ ਹੋਵੇ, ਅਤੇ ਖੁਸ਼ਕ ਹੋਈਏ ਅਤੇ ਅੱਜ ਪੱਟ ਮਾਰ ਕੇ, ਪੱਟ 'ਤੇ ਮਾਰਦੇ ਨੇ ਪਹਿਲਾਂ, ਅਤੇ ਉਹਦੇ ਤੋਂ ਬਾਅਦ ਅਸੀਂ ਇਹਦੇ 'ਚ ਸਾਰੇ 'ਚ ਦਾਣੇ ਸੱਟ ਕੇ ਅਤੇ ਫਿਰ ਇਹਨੂੰ ਬੀਜਾਂਗੇ। ਜਿਹੜੀ ਮੈਂ ਪੱਟ ਕਹਿ ਰਿਹਾ ਨਾ ਮਾਰਦੇ ਨੇ, ਅਤੇ ਇਹਨੂੰ ਉਰਦੂ 'ਚ ਸੁਹਾਗਾ ਵੀ ਕਹਿੰਦੇ ਨੇ, ਅਤੇ ਜੇ ਪੱਟ ਦੀ ਸਮਝ ਨਾ ਆਵੇ ਤਾਂ ਸੁਹਾਗਾ ਸਮਝ ਜਾਓ, ਕਿਉਂਕਿ ਖਾਦ ਅਸੀਂ ਕੱਲ੍ਹ ਇਹਨੂੰ ਵਹਾਇਆ ਅਤੇ ਕੱਲ੍ਹ ਹੀ ਸੀ ਸੱਟ ਕੇ ਅਤੇ ਫਿਰ ਵਹਾਇਆ ਸੀ, ਅਤੇ ਹੁਣ ਅਸੀਂ ਇਹਦੇ 'ਚ ਗੰਦਮ ਜਿਹੜੀ ਸੱਟ ਕੇ ਅਤੇ ਉੱਤੋਂ ਹਲ ਵਹਾ ਦਿਆਂਗੇ। ਚਾਚੂ ਜੀ ਇਹ ਤਾਂ ਦਾਣੇ ਖਿਲਾ ਰਹੇ ਨੇ ਕਣਕ ਦੇ, ਜਿਹੜੇ ਗੰਦਮ ਦੇ ਦਾਣੇ ਨੇ ਉਹ ਸੱਟੀ ਜਾ ਰਹੇ ਨੇ, ਅਤੇ ਨਾਲ ਨਾਲ ਟਰੈਕਟਰ ਜਿਹੜਾ ਉਹ ਨਾਲ ਅੱਲਾ ਮਾਰੀ ਜਾ ਰਿਹਾ, ਅਤੇ ਪਿੱਛੇ ਲੈਵਲ ਵੀ ਕਰਦਾ ਪਿਆ, ਨਾਲ ਹੀ ਸੁਹਾਗਾ ਵੀ ਮਾਰੀ ਜਾ ਰਿਹਾ। ਕਿੰਨੇ ਦੇਰ 'ਚ ਅੰਮੀ ਜੀ ਹੋ ਪਵੇ ਦੀ ਕਣਕ, ਇੱਕ ਦੋ ਦਿਨ ਤੱਕ ਹੋ ਪਵੇ, ਅੱਠਾਂ ਕੁ ਦਿਨਾਂ ਤੱਕ ਨਿਕਲ ਆਵੇ, ਲੇਟ ਨਹੀਂ ਚਾਚੂ ਨੇ ਬੀਜੀ, ਉਹ ਗਿੱਲੀ ਦੀ ਵਜ੍ਹਾ ਤੋਂ ਜ਼ਮੀਨ, ਹੁਣ ਤਾਂ ਖੁਸ਼ਕ ਹੋ ਗਈ, ਹੁਣ ਟੈਨਸ਼ਨ ਕੋਈ ਨਹੀਂ ਹੈ, ਪਾਣੀ ਲਾਉਣੇ ਨੂੰ ਜ਼ਰੂਰਤ ਹੈ ਕੋਈ ਨਹੀਂ, ਹੁਣ ਕਦੋਂ ਤੱਕ ਫਿਰ ਜ਼ਰੂਰਤ ਹੀ ਨਹੀਂ ਹੈ। ਚਲੋ ਫਿਰ ਠੀਕ, ਹੁਣ ਇਹਦੇ 'ਚ ਪੱਟ ਵੱਜ ਗਈ ਹੈ, ਹੁਣ ਚਾਚੂ ਜੀ ਇਹਦੇ 'ਚ ਦਾਣੇ, ਹੁਣ ਉਹ ਪਰਲੀ ਜ਼ਮੀਨ 'ਚ ਗਿਆ, ਉਹ ਵੀ ਸਾਡੀ ਹੈ, ਉਹਦੇ 'ਚ ਮਾਰਨੀ, ਉਹਦੇ ਤੋਂ ਬਾਅਦ ਅਸੀਂ ਉਹਦੇ 'ਚ ਵੀ ਮਤਲਬ ਬੀਨ ਖਿਲਾਰ ਕੇ ਅਤੇ ਬਾਅਦ 'ਚ ਉਹਦੇ ਵੀ ਕਾਸ਼ਤ ਕਰ ਦਿਆਂਗੇ ਉਹਨੂੰ ਵੀ। ਅਤੇ ਦਾਦੂ ਦੱਸ ਰਹੇ ਸੀਗੇ 8-10 ਦਿਨਾਂ ਤੱਕ ਨਾ ਸਾਰੀ ਹੋ ਪਵੇ, ਜ਼ਮੀਨ ਇੱਕ ਉਹ ਸਾਹਮਣੇ ਜ਼ਮੀਨ ਹੈ, ਇੱਕ ਇੱਧਰ ਜ਼ਮੀਨ ਹੈ ਸਾਡੀ, ਆ ਜਿੱਥੇ ਟਾਂਡੇ ਨਹੀਂ ਪਏ ਉਹਦੇ ਨਾਲ ਵਾਲੀ ਵੀ, ਅਤੇ ਉਹਦੇ ਨਾਲ ਵਾਲੀ ਵੀ, ਉੱਥੇ ਵੀ ਅਜੇ ਬੀਜ ਨਹੀਂ। ਅਤੇ ਫਿਰ ਇਨਸ਼ਾਅੱਲਾ 8-10 ਦਿਨ ਤੱਕ, ਅਤੇ ਜੇ ਅਗਰ ਬਾਰਿਸ਼ ਹੋ ਗਈ ਫਿਰ ਪਾਣੀ ਦੀ ਜ਼ਰੂਰਤ ਨਹੀਂ ਹੈ, ਅਤੇ ਜੇ ਅਗਰ ਬਾਰਿਸ਼ ਨਾ ਹੋਈ ਫਿਰ ਪਾਣੀ ਵੀ ਇਹਨੇ ਸਾਰੀ ਨੂੰ ਲਗਾਉਣਾ ਪਵੇਗਾ। ਅਤੇ ਪਾਣੀ ਦੀ ਸਾਨੂੰ ਟੈਨਸ਼ਨ ਬਣਨੀ ਹੈ ਇਸ ਵਾਸਤੇ ਕਿ ਸਾਡਾ ਟਿਊਬਵੈੱਲ ਦੋਏ ਆਪਣੇ ਨੇ, ਇੱਕ ਇੱਧਰ ਇੱਕ ਉਸ ਸਾਈਡ 'ਤੇ,
ਦੋਨੋਂ ਲੱਗੇ ਨੇ ਇਹ ਸਾਈਡ ਵਾਲੀਆਂ ਜ਼ਮੀਨਾਂ ਵਾਸਤੇ ਵੀ ਲਵਾਏ ਆ ਇੱਕ ਉਸ ਸਾਈਡ ਵਾਲੀਆਂ ਜ਼ਮੀਨਾਂ ਵਾਸਤੇ ਵੀ ਲਵਾਏ ਆ ਅਸਲ 'ਚ ਮੈਨੂੰ ਠੰਡ ਕਾਫੀ ਜ਼ਿਆਦਾ ਲੱਗ ਰਹੀ ਹੈ ਠੰਡੀ ਹਵਾ ਝੋਲ ਰਹੀ ਤਾਂ ਉਸ ਵਜ੍ਹਾ ਤੋਂ ਨਾ ਮੇਰਾ ਦਿਲ ਹੈ ਮੈਂ ਘਰ ਵਾਪਸ ਟੁਰ ਜਾਂ ਮੇਰਾ ਦਿਲ ਨਹੀਂ ਕਰ ਰਿਹਾ ਅਤੇ ਖਲੋਣ 'ਤੇ ਹੁਣ ਠੰਡ ਲੱਗ ਰਹੀ ਹੈ ਉਸ ਵਜ੍ਹਾ ਤੋਂ ਨਾ ਸ਼ੂਜ਼ ਪਹਿਨੇ ਨੇ ਅਤੇ ਨਾ ਅਤੇ ਹੁਣ ਮੈਂ ਵਾਪਸ ਚੱਲਾਂ ਘਰ ਨੂੰ ਅਤੇ ਜਾ ਕੇ ਅਤੇ ਫਿਰ ਜ਼ਰਾ ਰੈਸਟ ਕਰ ਰਿਹਾ ਅਤੇ ਉਹਦੇ ਤੋਂ ਬਾਅਦ ਫਿਰ ਹੁਣ ਮੈਂ ਜਾ ਰਿਹਾ ਜ਼ਰਾ ਬਾਜ਼ਾਰ ਤੱਕ ਅਤੇ ਬਾਜ਼ਾਰੋਂ ਜਾਣਾ ਜ਼ਰਾ ਹੀਦਰ ਭਾਈ ਵੇਟ ਕਰ ਰਹੇ ਨੇ ਉੱਥੇ ਦੋਸਤ ਉਹਦੀ ਦਾਦੀ ਦੀ ਡੈਥ ਹੋ ਗਈ ਉਹਦਾ ਜ਼ਰਾ ਅਫਸੋਸ ਕਰਨ ਜਾਣਾ ਅਤੇ ਉਹਦੀ ਵਜ੍ਹਾ ਤੋਂ ਜਾ ਰਿਹਾ ਜ਼ਰਾ ਅਤੇ ਕਾਫੀ ਦੇਰ ਤੋਂ ਹੀਦਰ ਭਾਈ ਮੇਰਾ ਵੇਟ ਕਰ ਰਹੇ ਨੇ ਜਨਾਜ਼ਾ 11 ਵਜੇ ਸੀ ਮੈਂ ਜ਼ਰਾ ਲੇਟ ਹੋ ਗਿਆ ਥੋੜ੍ਹਾ ਜਿਹਾ ਕੰਮ ਸੀ ਉਹਦੀ ਵਜ੍ਹਾ ਤੋਂ ਅਤੇ ਹੁਣ ਫਿਰ ਆਖਿਆ ਚਲੋ ਜਾ ਕੇ ਫਾਤਿਹਾ ਪੜ੍ਹ ਲੈਂਦੇ ਨਾਲੇ ਇੱਕ ਹੋਰ ਸਾਡਾ ਫਰੈਂਡ ਆਇਆ ਗੁਜਰਾਤ ਤੋਂ ਦਾ ਕਿਨਾਰੇ ਉਹਨੂੰ ਵੀ ਮਿਲਣਾ ਤਾਂ ਵਾਸਤੇ ਜਾ ਰਹੇ ਹਾਂ ਉੱਥੇ ਬਾਜ਼ਾਰ ਪਹੁੰਚਿਆ ਅਤੇ ਜ਼ਰਾ ਮੈਡੀਕਲ ਸਟੋਰ 'ਤੇ ਆਇਆ ਫਸਟ ਟਾਈਮ ਜੀ ਪੰਜ ਸ਼ਾਓ ਠੀਕ ਠਾਕ ਅਲਹਮਦੁਲਿਲਾ ਅਸ਼ਾਨੀ ਭਾਈ ਨੇ ਆਪਣੇ ਅਤੇ ਇਹ ਮੇਰੇ ਅੰਕਲ ਦੇ ਬੇਟੇ ਨੇ ਯਾਰ ਤੁਹਾਡੇ ਕੋਲ ਮੈਡੀਸਨ ਆਖੀਆਂ ਤੁਹਾਨੂੰ ਮੈਂ ਕੁਝ ਲਿਆਂਦੀਆਂ ਜੀ ਕੋਈ ਕਦੋਂ ਤਿੰਨ ਦਿਨ ਹਫ਼ਤਾ ਤਾਂ ਹੋ ਗਿਆ ਹੋਰ ਯਾਰ ਉਹ ਸਾਡੇ ਤਾਂ ਮਿਸਾਲ ਬਣੀ ਹੈ ਕਿ ਮੋਚਿਆਂ ਦੀ ਆਪਣੀ ਜਿੱਤੀ ਟੁੱਟੀ ਹੁੰਦੀ ਉਹ ਹਿਸਾਬ ਹੋ ਗਿਆ ਮੇਰੇ ਨਾਲ ਵੀ ਕਿ ਆਪਣਾ ਸਟੋਰ ਹੁੰਦਿਆਂ ਸੁਣਿਆ ਮੈਂ ਅੱਜ ਹਫ਼ਤਾ ਹੋਇਆ ਮੈਡੀਸਨ ਮੰਗਵਾਈ ਕਿ ਮੇਰੀ ਮੈਡੀਸਨ ਹੀ ਨਹੀਂ ਹੈ ਲੈ ਅਜੇ ਤੱਕ ਆ ਰਹੀ ਡੇਲੀ ਲਾਰੇ ਤੇ ਲਾਰੇ ਚਲੋ ਕੋਈ ਨਹੀਂ ਆ ਹੀ ਜਾਣੀ ਨਾ ਤਿੰਨ ਦਿਨ ਦੀ ਟਾਈਮ ਜੀ ਤਿੰਨ ਦਿਨ ਬਾਅਦ ਪੱਕੀ ਗੱਲ ਹੈ ਵੇਖ ਲਿਓ ਇਹ ਨਾ ਹੋਵੇ ਕਿ ਪੱਕੀ ਗੱਲ ਪੱਕੀ ਕਨਫਰਮ ਕਰ ਚਲੋ ਵੇਖ ਲਾਂਗੇ ਤਿੰਨ ਦਿਨ ਨਹੀਂ ਸਟਾਮ ਦੀ ਤਾਂ ਨਹੀਂ ਲੋੜ ਹੈ ਲੇਕਿਨ ਮਿਹਰਬਾਨੀ ਕਿਉਂਕਿ ਮੇਰੇ ਵਾਲਾਂ ਦਾ ਨਾ ਕਾਫੀ ਜ਼ਿਆਦਾ ਹਾਲਤ ਖਰਾਬ ਦਾ ਟਾਈਮ ਗਿਆ ਰਹੇ ਹੁਣ ਵੇਖੋ ਅੱਲਾ ਹੈ ਕਰੇ ਸਹੀ ਹੈ ਮੈਂ ਫਿਰ ਚੱਲਣਾ ਯਾਰ ਮੈਂ ਜ਼ਰਾ ਜਾਣਾ ਅੱਜ ਵਾਲੇ ਤੱਕ ਨਹੀਂ ਵਲਾਗ ਨਹੀਂ ਉੱਥੇ ਨਾ ਵਲਾਗ ਵੀ ਬਣਾਉਣਾ ਅਤੇ ਉਹ ਨਾ ਜ਼ਰਾ ਇੱਕ ਮੁੰਡਾ ਉਹਦੀ ਦਾਦੀ ਖੋਤ ਹੋਈ ਹੈ ਅਤੇ ਉਹਦੇ ਵੱਲ ਜਾਣਾ ਸਹੀ ਹੈ ਫਿਰ ਹੈਂ ਫਾਤਿਹਾ ਹਵਾਨੀ ਕਰਨ ਜਾ ਰਹੇ ਵੈਸੇ ਉਹ ਮੈਨੂੰ ਤੁਹਾਡੀ ਉਹੜੀ ਗੱਲ ਯਾਦ ਆ ਗਈ ਪਿੰਡ ਵਾਲੀ ਉਹਨੇ ਦੱਸਣੀ ਤਾਂ ਨਹੀਂ ਚਾਹੀਦੀ ਲੇਕਿਨ ਦੱਸ ਤਾਂ ਨਹੀਂ ਚਾਹੀਦੀ ਲੇਕਿਨ ਹੈ ਬੜੀ ਫਨੀ ਜੀ ਹੈ ਲੇਕਿਨ ਚਲੋ ਮੈਂ ਦੱਸ ਹੀ ਦਿੰਦਾ ਕਿ